ਪਿਸਟਲ ਪੈਣ ਵਾਲਾ ਸੀ। ਤੇ ਚਲਾ ਕੇ ਗੂੰ ਕਰਦੇ ਸੁਣਦੇ ਨੂੰ ਅਸੀਂ ਵੀਲ ਫੇਰਦੇ ਸੀਗੇ ਤੇ ਚੱਲ ਜਾਂਦੀ ਸੀਗੀ। ਉਹ ਇੱਦਾਂ ਹੀ ਲਾਈਟ ਬੰਦ ਹੋਈ ਤੇ ਕਾਰੀਗਰ ਭੁੱਲ ਗਿਆ। ਅਸੀਂ ਕਾਰਖਾਨਾ ਬੰਦ ਕਰਕੇ ਘਰ ਚਲੇ ਗਏ। 7 ਕੇ ਆਪਣੇ ਘਰ ਗਏ। 10 ਵਜੇ ਮੇਰਾ ਘਰ ਲੱਭਦਾ ਮਾਲਕ ਮਕਾਨ ਦੇ ਵਿੱਚ ਪੁੱਛਦੇ ਨੇ ਆਪਾਂ ਕੋਈ ਜਵਾਬ ਨਹੀਂ। ਫਿਰ ਅਸੀਂ ਗਏ ਅੰਦਰ ਦੇਖਿਆ ਕਿ ਮਸ਼ੀਨਾਂ ਸਾਰੀਆਂ ਨਾਲ ਚਲਾ ਗਿਆ। ਉਹ ਮਸ਼ੀਨ ਸੜੀ ਹੋਈ ਹੈ ਮੋਟਰਸਾਈਕਲ ਦੇ ਨਾਲ ਦੀ ਮਸ਼ੀਨ ਸੜੀ ਬੜਾ ਵੱਡਾ ਅੱਗ ਲੱਗ ਗਈ ਸੀ। ਉਹਦੇ ਜਿਹੜੇ ਸਟੈਂਡ ਵਗੈਰਾ ਲੱਗੇ ਹੋਏ ਸਾਰਾ ਮਾਲ ਪਰ ਮਸ਼ੀਨਾਂ ਭਰੀਆਂ ਹੋਈਆਂ ਸੀ ਮਾਲ ਦੀਆਂ, ਹਰ ਸ਼ਹਿਰ ਨੂੰ ਸਾੜ ਦਿੱਤੀ। ਪੂਰਾ ਕਮਰਾ ਹੀ ਸੜ ਗਿਆ ਸੀ। 2 ਮਸ਼ੀਨਾਂ ਮਾਲ ਤਿਆਰ ਪਿਆ ਹੋਇਆ ਸੀਗਾ, ਮਾਲ ਭਰ ਕੇ ਰੱਖਿਆ ਹੋਇਆ ਸੀਗਾ। ਸੀੜੀ ਬੜੀ ਪਈ ਹੋਈ ਸੀ, ਹਰ ਸ਼ਹਿਰ ਉੱਡ ਗਈ। ਕਿਉਂਕਿ ਜਦੋਂ ਫਿਰ ਕਰੰਟ ਆਉਂਦਾ ਨਾ ਅੱਗੇ ਮੋਟਰ ਫਿਰਦੀ ਨਹੀਂ ਹੈ, ਉਸ ਹੁੰਦੀ ਨਹੀਂ ਹੀਟ ਹੁੰਦੀ ਉਹ ਫਿਰ ਅੱਗ ਫੜ ਲੈਂਦੀ। ਕਿਉਂਕਿ ਨਾ ਕਰੰਟ ਪਿੱਛੋਂ ਮੁੱਕੇ ਅਤੇ ਨਾ ਜਾਨ ਛੁੱਟੇ। ਆ ਹੀਟਰ ਦੇਖਿਆ, ਉਹ ਵੀ ਕੀ ਹੁੰਦਾ, ਉਹ 2 ਤਾਰਾਂ ਹੀ ਜੋੜੀਆਂ ਹੁੰਦੀਆਂ, ਇੱਕ ਇਸ ਸਿਰੇ 'ਤੇ ਕੋ ਸਿਰੇ 'ਤੇ, ਉਹ ਲਾਲ ਸੁਰਖ ਹੋ ਜਾਂਦਾ। ਉਸ 'ਤੇ ਹਾਂਡੀ ਰੋਟੀ ਵੀ ਲੋਕ ਕਰਦੇ। ਲੇਕਿਨ ਇਹ ਜਿਹੜੀਆਂ ਵਾਇਰਿੰਗਾਂ ਹੁੰਦੀਆਂ ਅੱਗ ਫੜ ਲੈਂਦੀਆਂ, ਇਹ ਇੰਨੀ ਹੀਟ ਨਹੀਂ ਨਾ ਬਰਦਾਸ਼ਤ ਕਰ ਸਕਦੀਆਂ। डाउनलोड करना ना वीडियो टूट जाने गड़े ने ਜਿਹੜੀ ਮਰਜ਼ੀ ਕਰ ਲਾ, मैं भी पिछला आ रहा ना कार में भी ट्रਕਾਂ भी ਜਿੱਦਾਂ ਮਰਜ਼ੀ ਕਰੀਏ। ਆਵਾਜ਼ ਮਿਊਟ ਕਰ ਲਿਆ ਕਰ ਹੇਠਲੇ ਦੀ, करदा ਤੇ ਜਾਂ ਆਵਾਜ਼ ਥੋੜ੍ਹੀ ਜਿਹੀ ਹਲਕੀ ਕਰ ਲਿਆ ਕਰ, देखदी ਜਿਹੜੀ ਬੈਕ ਵਾਲੀ। ਹਾਂ काली ਆਹੋ, ਇਹਦੀ ਆਵਾਜ਼ ਬਿਲਕੁਲ ਥੋੜ੍ਹੀ ਜਿਹੀ ਮੱਧਮ ਰੱਖ ਲਈ, ਅਤੇ ਮਿਊਜ਼ਿਕ ਦੀ ਆਵਾਜ਼ ਥੋੜ੍ਹੀ ਜਿਹੀ ਤੇਜ਼ ਕਰ ਲਈ।